ਸਤਿ ਸ੍ਰੀ ਅਕਾਲ ਦੋਸਤੋ, ਪਿੰਡਾਂ ਵਾਲੇ ਨਿਵੇਸ਼ਕ YouTube ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਦੋਸਤੋ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਜਿਹੜੀ ਵੀਡੀਓ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਇਹ ਤੁਹਾਡੇ ਲਈ ਬਹੁਤ ਹੀ ਖਾਸ ਹੈ ਤੇ ਮੈਕਸਿਮਮ ਮਤਲਬ ਕਿ 90% ਲੋਕਾਂ ਨੂੰ ਇਹ ਵੀਡੀਓ ਮਤਲਬ ਕਿ ਉਹਨਾਂ ਦੇ ਜ਼ਿੰਦਗੀ 'ਚ ਕੰਮ ਆਉਣ ਵਾਲੀ ਹੈ। ਤਾਂ ਜਿਵੇਂ ਕਿ ਦੋਸਤੋ ਤੁਸੀਂ ਮਤਲਬ ਕਿ ਸੁਣਿਆ ਹੀ ਹੋਣਾ, ਲੋਨ ਦੇ ਬਾਰੇ ਵਿੱਚ ਸਭ ਨੂੰ ਪਤਾ ਹੀ ਹੈ ਵੀ ਲੋਨ ਕੀ ਹੁੰਦਾ। ਲੋਨ ਮਤਲਬ ਕਿ ਕਰਜ਼ਾ ਕੀ ਹੁੰਦਾ। ਤਾਂ ਜਿਹੜਾ ਲੋਨ ਆ ਉਹ ਕਿੰਨੇ ਪ੍ਰਕਾਰ ਦਾ ਹੁੰਦਾ ਤੇ ਆਪਾਂ ਲੋਨ ਕਿੱਥੋਂ ਕਿੱਥੋਂ ਲੈ ਸਕਦੇ ਆ ਤੇ ਉਹਦੇ ਉੱਤੇ ਆਪਾਂ ਨੂੰ ਕਿੰਨੀ ਕਿੰਨੀ ਵਿਆਜ ਦੀ ਦਰ ਆ ਜਿਹੜੀ ਆਪਾਂ ਨੂੰ ਮਤਲਬ ਕਿ ਦੇਣੀ ਪੈਂਦੀ ਆ। ਤਾਂ ਕਿੰਨਾ ਵਿਆਜ ਮਤਲਬ ਕਿ ਕਿਹੜੇ ਲੋਨ ਦੇ ਉੱਤੇ ਕਿੰਨਾ ਵਿਆਜ ਦੇਣਾ ਪੈਂਦਾ, ਉਹਦੇ ਬਾਰੇ ਤੁਹਾਨੂੰ ਅੱਜ ਆਪਾਂ ਇਹ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ। ਸੋ ਦੋਸਤੋ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਜਿਵੇਂ ਕਿ ਲੋਨ ਬਾਰੇ ਤੁਹਾਨੂੰ ਦੱਸਣ ਦੀ ਲੋੜ ਨਹੀਂ ਵੀ ਲੋਨ ਕੀ ਹੁੰਦਾ ਗਾ। ਤਾਂ ਲੋਨ ਤੁਹਾਨੂੰ ਪਤਾ ਹੀ ਆ ਵੀ ਜਦੋਂ ਆਪਾਂ ਕਿਸੇ ਬੰਦੇ ਤੋਂ ਕੋਈ ਕਰਜ਼ਾ ਉਧਾਰ ਲੈਂਦੇ ਆ ਤੇ ਉਸ ਤੋਂ ਬਾਅਦ ਉਹਦੇ ਉੱਤੇ ਆਪਾਂ ਉਹਨੂੰ ਵਿਆਜ ਦੇ ਸਮੇਤ ਜਦੋਂ ਵਾਪਸ ਕਰਦੇ ਆ ਤਾਂ ਇਹ ਸਾਰੀ ਪ੍ਰਕਿਰਿਆ ਨੂੰ ਆਪਾਂ ਲੋਨ ਕਹਿੰਦੇ ਆ। ਤੇ ਲੋਨ ਹੁੰਦੇ ਕਿੰਨੇ ਪ੍ਰਕਾਰ ਦੇ ਆ। ਮੇਨ ਜਿਹੜੇ ਲੋਨ ਆ ਉਹ ਦੋ ਪ੍ਰਕਾਰ ਦੇ ਹੁੰਦੇ ਆ। ਜਿਵੇਂ ਕਿ ਇੱਕ ਤਾਂ ਹੁੰਦਾ ਸਿਕਿਉਰ ਲੋਨ ਤੇ ਇੱਕ ਹੁੰਦਾ ਅਨਸਿਕਿਉਰ ਲੋਨ। ਹੁਣ ਜਿਹੜਾ ਸਿਕਿਉਰ ਲੋਨ ਹੁੰਦਾ ਉਹ ਕੀ ਹੁੰਦਾ ਤੇ ਅਨਸਿਕਿਉਰ ਲੋਨ ਹੁੰਦਾ ਉਹ ਕੀ ਹੁੰਦਾ, ਤਾਂ ਤੁਹਾਨੂੰ ਆਪਾਂ ਸਮਝਾਉਣੇ ਆ। ਜਿਹੜਾ ਸਿਕਿਉਰ ਲੋਨ ਆ ਇਹਦੇ ਵਿੱਚ ਆਪਾਂ ਜਦੋਂ ਕੋਈ ਲੋਨ ਲੈਨੇ ਆ ਤਾਂ ਆਪਾਂ ਬੈਂਕ ਨੂੰ ਜਾਂ ਫਿਰ ਜਿਸ ਵੀ ਬੰਦੇ ਤੋਂ ਕੋਈ ਲੋਨ ਲੈਨੇ ਆ ਤਾਂ ਉਹਨੂੰ ਕੋਈ ਨਾ ਕੋਈ ਆਪਾਂ ਗਾਰੰਟੀ ਦਿੰਨੇ ਆ, ਜਿਹਦੇ ਨਾਲ ਮਤਲਬ ਕਿ ਜੇ ਕੋਈ ਆਪਾਂ ਨੂੰ ਰੁਪਏ ਦੇ ਰਿਹਾ ਤਾਂ ਉਹਦੇ ਕੋਲੇ ਕੋਈ ਨਾ ਕੋਈ ਆਪਣੀ ਗਾਰੰਟੀ ਜਾਂ ਗਿਰਵੀ ਰੱਖੀ ਹੁੰਦੀ ਆ, ਜਿਸ ਤੋਂ ਜੇਕਰ ਕੋਈ ਬੰਦਾ ਕਿਸੇ ਦਾ ਲੋਨ ਮਤਲਬ ਕਿ ਨਹੀਂ ਚੁਕਾ ਪਾਉਂਦਾ ਤਾਂ ਉਹ ਜਿਹੜੀ ਆਪਾਂ ਉਹਨੂੰ ਗਾਰੰਟੀ ਦਿੰਨੇ ਆ ਤਾਂ ਉਸ ਨੂੰ ਉਹ ਸੇਲ ਕਰਕੇ ਰਿਕਵਰੀ ਕਰ ਸਕਦਾ। ਤੇ ਜਿਹੜਾ ਸਿਕਿਉਰ ਲੋਨ ਹੁੰਦਾ ਗਾ ਇਹ ਜੇ ਕਿਸੇ ਬੰਦੇ ਨੇ ਲੈਤਾ ਹੋਇਆ ਤਾਂ ਅੱਗੇ ਵੀ ਜਿਹੜਾ ਵੀ ਉਹਦਾ ਨੋਮੀਨੀ ਹੋਊਗਾ ਜਾਂ ਜਿਹੜਾ ਉਹਦਾ ਅੱਗੇ ਤੋਂ ਉਸਦਾ ਬੇਟਾ ਹੋਊ ਜਾਂ ਜਿਹਦੇ ਨਾਂ ਤੇ ਉਹ ਪ੍ਰਾਪਰਟੀ ਹੋਊਗੀ ਅੱਗੇ, ਤਾਂ ਉਹ ਬੰਦੇ ਦੇ ਉੱਤੇ ਲੋਨ ਟ੍ਰਾਂਸਫਰ ਹੋ ਜਾਂਦਾ ਗਾ। ਤਾਂ ਕਰਕੇ ਇਹਨੂੰ ਸਿਕਿਉਰ ਲੋਨ ਕਹਿੰਦੇ ਆ, ਮਤਲਬ ਕਿ ਇੱਕ ਸੁਰੱਖਿਅਤ ਲੋਨ ਹੁੰਦਾ ਇਹ। ਉਸ ਤੋਂ ਬਾਅਦ ਜਿਹੜਾ ਅਨਸਿਕਿਉਰ ਲੋਨ ਆ ਉਹ ਕੀ ਹੁੰਦਾ ਗਾ। ਜਿਹੜਾ ਅਨਸਿਕਿਉਰ ਲੋਨ ਹੁੰਦਾ ਉਹਦੇ ਵਿੱਚ ਕੋਈ ਆਪਾਂ ਮਤਲਬ ਕਿ ਜ਼ਿਆਦਾ ਵੱਡੀ ਗਾਰੰਟੀ ਬੈਂਕ ਕੋਲੇ ਜਾਂ ਉਸ ਬੰਦੇ ਕੋਲੇ ਨਹੀਂ ਰੱਖਦੇ, ਪਰ ਜਿਹੜਾ ਅਨਸਿਕਿਉਰ ਲੋਨ ਹੁੰਦਾ ਉਹ ਸਿਕਿਉਰ ਲੋਨ ਤੋਂ ਮਹਿੰਗਾ ਮਿਲਦਾ ਆਪਾਂ ਨੂੰ, ਜ਼ਿਆਦਾ ਇਹਦੇ ਉੱਤੇ ਰੇਟ ਆਫ ਇੰਟਰਸਟ ਜਾਂ ਵਿਆਜ ਦੀ ਦਰ ਜ਼ਿਆਦਾ ਲੱਗਦੀ ਆ। ਬਸ ਇਹੀ ਕਾਰਨ ਆ ਵੀ ਇਹਦੇ ਵਿੱਚ ਆਪਾਂ ਨੂੰ ਕੋਈ ਸਿਕਿਉਰਿਟੀ ਦੇਣ ਦੀ ਜ਼ਰੂਰਤ ਨਹੀਂ ਹੁੰਦੀ, ਤਾਂ ਕਰਕੇ ਇਹਦੇ ਵਿੱਚ ਆਪਾਂ ਨੂੰ ਵਿਆਜ ਦੀ ਦਰ ਜ਼ਿਆਦਾ ਦੇਣੀ ਪੈਂਦੀ ਆ। ਤਾਂ ਦੋਸਤੋ ਵੀ ਤੁਸੀਂ ਸਮਝ ਗਏ ਹੋਵੋਗੇ ਵੀ ਸਿਕਿਉਰ ਲੋਨ ਕੀ ਹੁੰਦਾ ਤੇ ਅਨਸਿਕਿਉਰ ਲੋਨ ਕੀ ਹੁੰਦਾ। ਇਸ ਤੋਂ ਬਾਅਦ ਜਿਹੜਾ ਸਿਕਿਉਰ ਲੋਨ ਹੁੰਦਾ ਉਹਦੀਆਂ ਕਿਹੜੇ ਲੋਨ ਨੇ ਜਿਹੜੇ ਸਿਕਿਉਰ ਲੋਨ ਦੀ ਕੈਟਾਗਰੀ ਦੇ ਵਿੱਚ ਆਉਂਦੇ ਆ, ਤਾਂ ਆਪਾਂ ਤੁਹਾਨੂੰ ਤਾਂ ਦੱਸਦੇ ਆ ਵੀ ਇੱਕ ਹੁੰਦਾ ਹੋਮ ਲੋਨ। ਹੋਮ ਲੋਨ ਹੁੰਦਾ ਵੀ ਜਦੋਂ ਵੀ ਆਪਾਂ ਕੋਈ ਨਵਾਂ ਘਰ ਬਣਾਉਣਾ ਜਾਂ ਕੋਈ ਨਵਾਂ ਮਤਲਬ ਕਿ ਪੁਰਾਣੇ ਘਰ ਦੇ ਵਿੱਚ ਰੈਨੋਵੇਸ਼ਨ ਕਰਨਾ, ਕੋਈ ਉਹਦੇ ਵਿੱਚ ਮਤਲਬ ਕਿ ਬਦਲਾਅ ਕਰਨਾ ਜਾਂ ਉਹਦੀ ਕੋਈ ਛੱਤ ਵਗੈਰਾ ਚੇਂਜ ਕਰਨੀ ਆ, ਕੁਝ ਵੀ ਲਗਾ ਲਓ, ਮਤਲਬ ਕਿ ਘਰ ਬਣਾਉਣ ਦੇ ਲਈ ਜਿਹੜਾ ਆਪਾਂ ਲੋਨ ਲੈਨੇ ਆ ਉਹਨੂੰ ਆਪਾਂ ਹੋਮ ਲੋਨ ਕਹਿੰਦੇ ਆ। ਤੇ ਇਹਦੇ ਵਿੱਚ ਆਪਾਂ ਨੂੰ ਆਪਣੀ ਪ੍ਰਾਪਰਟੀ ਦੇ ਜਿਹੜੇ ਪੇਪਰ ਨੇ ਉਹ ਬੈਂਕ ਕੋਲੇ ਰੱਖਣੇ ਪੈਂਦੇ ਆ ਤੇ ਬੈਂਕ ਨੂੰ ਸ਼ੋਅ ਕਰਨਾ ਪੈਂਦਾ ਵੀ ਜਿਹੜੀ ਮੇਰੀ ਇੰਨੀ ਪ੍ਰਾਪਰਟੀ ਆ ਉਹਦੇ ਪੇਪਰ ਮੈਂ ਤੁਹਾਡੇ ਕੋਲੇ ਸਿਕਿਉਰਿਟੀ ਦੇ ਤੌਰ ਤੇ ਰੱਖ ਰਿਹਾ ਤੇ ਇਹਦੇ ਅਗੇਂਸਟ ਮੈਨੂੰ ਲੋਨ ਦਿੱਤਾ ਜਾਵੇ। ਤਾਂ ਜਿਹੜਾ ਹੋਮ ਲੋਨ ਆ ਇਹਦਾ ਜਿਹੜਾ ਰੇਟ ਆਫ ਇੰਟਰਸਟ ਆ ਉਹ 8.25 ਰੁਪਏ ਤੋਂ ਲੈ ਕੇ 8 ਰੁਪਏ 90 ਪੈਸੇ ਤੱਕ ਬੈਂਕਾਂ ਆਪਾਂ ਤੋਂ ਲੈਂਦੀਆਂ ਨੇ। ਤਾਂ ਇਹ ਹਰ ਬੈਂਕਾਂ ਦਾ ਮਤਲਬ ਕਿ ਅਲੱਗ-ਅਲੱਗ ਹੁੰਦਾ ਗਾ ਕਿ ਕੋਈ 8.25 ਲਊ, ਕੋਈ 8.5 ਲਊ, ਕੋਈ 8.25 ਲਊ, ਕੋਈ 75 ਪੈਸੇ ਲਊ, 8.75 ਲਊਗੀ। ਤਾਂ ਅਲੱਗ-ਅਲੱਗ ਬੈਂਕਾਂ ਦਾ ਅਲੱਗ-ਅਲੱਗ ਰੇਟ ਆਫ ਇੰਟਰਸਟ ਹੁੰਦਾ ਗਾ। ਇਸ ਤੋਂ ਬਾਅਦ ਦੂਸਰਾ ਲੋਨ ਆ ਜਿਹੜਾ ਹੋ ਗਿਆ ਗੋਲਡ ਲੋਨ। ਗੋਲਡ ਲੋਨ ਮਤਲਬ ਕਿ ਸੋਨੇ ਦੇ ਉੱਤੇ ਜਾਂ ਆਪਣੀ ਜਿਹੜੀ ਜੁਐਲਰੀ ਆ, ਆਪਣੇ ਕੋਲ ਸੋਨੇ ਦੇ ਗਹਿਣੇ ਨੇ, ਉਹਨਾਂ ਦੇ ਉੱਤੇ ਆਪਾਂ ਲੋਨ ਲੈ ਸਕਦੇ ਆ। ਤਾਂ ਮੰਨ ਲਓ ਕਿ ਆਪਾਂ ਆਪਣਾ ਜਿਹੜਾ ਗੋਲਡ ਉਹ ਵੇਚਣਾ ਨਹੀਂ ਚਾਹੁੰਦੇ ਤੇ ਉਸੇ ਨੂੰ ਆਪਾਂ ਬੈਂਕ ਦੇ ਕੋਲੇ ਗਿਰਵੀ ਰੱਖ ਦਿੰਨੇ ਆ ਤੇ ਬੈਂਕ ਆਪਾਂ ਨੂੰ ਆਪਣੇ ਗੋਲਡ ਦਾ 70 ਤੋਂ
80% ਜਿਹੜੀ ਵੈਲਿਊ ਹੁੰਦੀ ਆ ਉਹਨਾਂ ਲੋਨ ਦੇ ਦਿੰਦੀ ਆ। ਤੇ ਜਦੋਂ ਵੀ ਆਪਾਂ ਲੋਨ ਨੂੰ ਮਤਲਬ ਕਿ ਚੁਕਾ ਦਿੰਨੇ ਆ ਵਿਆਜ ਸਮੇਤ ਬੈਂਕ ਨੂੰ, ਤਾਂ ਆਪਣਾ ਜਿਹੜਾ 골ਡ ਆ ਬੈਂਕ ਆਪਾਂ ਨੂੰ ਵਾਪਸ ਕਰ ਦਿੰਦੀ ਹੈ। ਬੈਂਕ ਆਪਣਾ 골ਡ ਆ ਉਹ ਸਿਕਿਉਰਿਟੀ ਦੇ ਤੌਰ ਤੇ ਆਪਣੇ ਕੋਲ ਰੱਖਦੀ ਆ, ਤੇ ਇਹਨੂੰ ਆਪਾਂ 골ਡ ਲੋਨ ਕਹਿੰਦੇ ਆ। ਇਹਦੇ ਵਿੱਚ ਜਿਹੜਾ ਰੇਟ ਆਫ ਇੰਟਰਸਟ ਆ ਉਹ 11 ਤੋਂ ਲੈ ਕੇ 16% ਤੱਕ ਬੈਂਕਾਂ ਲੈਂਦੀਆਂ ਨੇ। ਇਸ ਤੋਂ ਬਾਅਦ ਹੈ ਪ੍ਰਾਪਰਟੀ ਲੋਨ। ਪ੍ਰਾਪਰਟੀ ਲੋਨ ਵੀ ਤੁਸੀਂ ਸਮਝ ਗਏ ਹੋਵੋਗੇ ਵੀ ਜਿਹੜੀ ਵੀ ਆਪਾਂ ਕੋਈ ਪ੍ਰਾਪਰਟੀ ਆਪਣੇ ਕੋਲ ਹੁੰਦੀ ਆ ਉਹਨੂੰ ਗਿਰਵੀ ਰੱਖ ਕੇ ਉਹਦੇ ਉੱਤੇ ਵੀ ਲੋਨ ਲੈ ਸਕਦੇ ਆ। ਮੰਨ ਲਓ ਵੀ ਕਿਸੇ ਨੇ ਕੋਈ ਪਲਾਟ ਲੈ ਰੱਖਿਆ ਤੇ ਉਹਨੂੰ ਪੈਸੇ ਦੀ ਜ਼ਰੂਰਤ ਆ ਤਾਂ ਉਹ ਆਪਣੇ ਪਲਾਟ ਦੇ ਪੇਪਰਾਂ ਨੂੰ ਬੈਂਕ ਕੋਲੇ ਜਮ੍ਹਾਂ ਕਰਕੇ ਉਹਦੇ ਉੱਤੇ ਵੀ ਲੋਨ ਲੈ ਸਕਦਾ ਹੈ। ਤੇ ਇਹ ਮਤਲਬ ਕਿ ਲੌਂਗ ਟਰਮ ਲੋਨ ਹੁੰਦੇ ਆ, ਇਹ ਜ਼ਿਆਦਾ ਲੰਮੇ ਚੱਲਦੇ 10 ਸਾਲ 20 ਸਾਲ, ਜਿਵੇਂ ਹੋਮ ਲੋਨ ਹੋਇਆ ਜਾਂ ਪ੍ਰਾਪਰਟੀ ਲੋਨ ਹੋਇਆ, ਤਾਂ ਇਹ ਲੰਮੇ ਸਮੇਂ 10-20 ਸਾਲਾਂ ਵਾਸਤੇ ਲੋਕ ਲੈਂਦੇ ਨੇ। ਇਸ ਤੋਂ ਬਾਅਦ ਹੈ ਕਾਰ ਲੋਨ। ਕਾਰ ਲੋਨ ਜਾਂ ਵਹੀਕਲ ਲੋਨ, ਮਤਲਬ ਕਿ 2 ਵੀਲਰ ਜਾਂ 4 ਵੀਲਰ, 2 ਪਹੀਆ ਵਾਹਨ ਲਈ ਜਾਂ ਫਿਰ 4 ਪਹੀਆ ਵਾਹਨ ਲਈ ਆਪਾਂ ਜਿਹੜਾ ਲੋਨ ਲੈਂਦੇ ਉਹਨੂੰ ਕਾਰ ਲੋਨ ਕਹਿੰਦੇ ਆ। ਤੇ ਕਾਰ ਲੋਨ ਦੇ ਵਿੱਚ ਕੀ ਹੁੰਦਾ ਹੈਗਾ ਵੀ ਜਦੋਂ ਆਪਾਂ ਕਾਰ ਦੇ ਉੱਤੇ ਲੋਨ ਲੈ ਲੈਂਦੇ ਆ ਤਾਂ ਆਪਾਂ ਕਾਰ ਤਾਂ ਆਪਣੇ ਕੋਲੇ ਰਹਿੰਦੀ ਆ, ਪਰ ਕਾਰ ਦਾ ਜਿਹੜਾ ਮਾਲਕਾਨਾ ਹੱਕ ਆ ਉਹ ਜਿੱਤੋਂ ਵੀ ਆਪਾਂ ਲੋਨ ਲੈਤਾ ਬੈਂਕ ਤੋਂ ਜਾਂ ਫਿਰ ਕਿਸੇ ਫਾਈਨੈਂਸ਼ੀਅਲ ਇੰਸਟੀਚਿਊਟ ਤੋਂ, ਤਾਂ ਉਹ ਉਹਦੇ ਨਾਮ ਤੇ ਰਹਿੰਦਾ ਹੈਗਾ। ਉਹ ਮਤਲਬ ਕਿ ਜਿੰਨਾ ਚਿਰ ਆਪਾਂ ਬੈਂਕ ਦਾ ਲੋਨ ਚੁਕਾ ਨਹੀਂ ਦਿੰਦੇ ਤਾਂ ਉਹਨਾਂ ਚਿਰ ਉਹ ਕਾਰ ਦੀ ਮਾਲਕੀਅਤ ਆ ਜਿਹੜੀ ਉਹਦੀ ਓਨਰਸ਼ਿਪ ਆ ਉਹ ਬੈਂਕ ਦੇ ਕੋਲ ਹੀ ਰਹਿੰਦੀ ਹੈਗੀ। ਤੇ ਇਹਦੇ ਵਿੱਚ ਜਿਹੜਾ ਇੰਟਰਸਟ ਰੇਟ ਆ ਉਹ 8.40% ਤੋਂ ਲੈ ਕੇ 10.75% ਤੱਕ ਬੈਂਕਾਂ ਇਹਦੇ ਉੱਤੇ ਵਿਆਜ ਦੀ ਦਰ ਲੈਂਦੀਆਂ ਨੇ। ਇਸ ਤੋਂ ਬਾਅਦ ਹੈ ਜਿਹੜੇ ਅਨਸਿਕਿਉਰ ਲੋਨ। ਅਨਸਿਕਿਉਰ ਲੋਨ ਦੇ ਵਿੱਚ ਕਿਹੜੇ ਲੋਨ ਆ ਜਾਂਦੇ ਆ ਉਹ ਤੁਹਾਨੂੰ ਆਪਾਂ ਦੋਸਤੋ ਦੱਸਦੇ ਹਾਂ। ਅਨਸਿਕਿਉਰ ਲੋਨ ਹੁੰਦਾ ਜਿਹੜਾ ਅਨਸਿਕਿਉਰ ਲੋਨ ਦੇ ਵਿੱਚ ਇਹਦੇ ਵਿੱਚ ਮਤਲਬ ਕਿ ਜ਼ਿਆਦਾ ਰੇਟ ਆਫ ਇੰਟਰਸਟ ਲੱਗਦਾ ਹੈਗਾ, ਮਤਲਬ ਕਿ ਵਿਆਜ ਦੀ ਦਰ ਜਿਹੜੀ ਆਪਾਂ ਨੂੰ ਜ਼ਿਆਦਾ ਦੇਣੀ ਪੈਂਦੀ ਆ। ਇਹਦੇ ਵਿੱਚ ਆਇਆ ਇੱਕ ਪਰਸਨਲ ਲੋਨ। ਪਰਸਨਲ ਲੋਨ ਮਤਲਬ ਕਿ ਜੇ ਕੋਈ ਵੀ ਬੰਦਾ ਪਰਸਨਲ ਲੋਨ ਲੈਣਾ ਚਾਹੁੰਦਾ ਤਾਂ ਉਹਨੂੰ ਬੈਂਕ ਕੋਲੇ ਆਪਣੀ ਸੈਲਰੀ ਸਲਿੱਪ, ਜੇ ਕੋਈ ਬੰਦੇ ਦੀ ਮੰਥਲੀ ਤਨਖਾਹ ਹੁੰਦੀ ਹੈ ਕੋਈ, ਤਾਂ ਉਹਦੀ ਸੈਲਰੀ ਸਲਿੱਪ ਵਗੈਰਾ ਦਿਖਾ ਕੇ ਆਪਾਂ ਬੈਂਕ ਤੋਂ ਪਰਸਨਲ ਲੋਨ ਲੈ ਸਕਦੇ ਹਾਂ। ਪਰ ਪਰਸਨਲ ਲੋਨ ਦੇ ਉੱਤੇ ਆਪਾਂ ਨੂੰ ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਵੀ ਵਿਆਜ ਬਹੁਤ ਦੇਣਾ ਪੈਂਦਾ, ਤਾਂ 10% ਤੋਂ ਲੈ ਕੇ 24% ਤੱਕ ਵੀ ਪਰਸਨਲ ਲੋਨ ਦੇ ਉੱਤੇ ਬੈਂਕਾਂ ਆਪਾਂ ਤੋਂ ਵਿਆਜ ਵਸੂਲਦੀਆਂ ਨੇ, ਕਿਉਂਕਿ ਇਹ ਅਨਸਿਕਿਉਰ ਲੋਨ ਹੁੰਦੇ ਐਸੇ ਕਰਕੇ ਇਹਦੇ ਉੱਤੇ ਮਤਲਬ ਕਿ ਜ਼ਿਆਦਾ ਇੰਟਰਸਟ ਆਪਾਂ ਨੂੰ ਦੇਣਾ ਪੈਂਦਾ। ਜੇਕਰ ਕਿਸੇ ਬੰਦੇ ਨੇ ਪਰਸਨਲ ਲੋਨ ਲੈਤਾ ਹੋਇਆ ਤਾਂ ਜੇਕਰ ਉਹ ਮਤਲਬ ਕਿ ਉਹਦੀ ਡੈਥ ਹੋ ਜਾਂਦੀ ਆ ਤਾਂ ਉਸ ਤੋਂ ਬਾਅਦ ਇਹ ਲੋਨ ਉਹਦੇ ਬੱਚਿਆਂ ਨੂੰ ਭਰਨ ਦੀ ਜ਼ਰੂਰਤ ਨਹੀਂ ਹੈ, ਇਹ ਲੋਨ ਆਟੋਮੈਟਿਕਲੀ ਡਿਸਮਿਸ ਹੋ ਜਾਂਦਾ ਹੈਗਾ। ਇਸ ਤੋਂ ਬਾਅਦ ਹੈ ਜੀ ਕ੍ਰੈਡਿਟ ਕਾਰਡ। ਜਿਵੇਂ ਕਿ ਦੋਸਤੋ ਤੁਹਾਨੂੰ ਪਤਾ ਵੀ ਬਹੁਤ ਬੈਂਕਾਂ ਜਿਹੜੀਆਂ ਆਪਾਂ ਨੂੰ ਫੈਸਿਲਿਟੀ ਦਿੰਦੀਆਂ ਨੇ ਵੀ ਤੁਸੀਂ ਕ੍ਰੈਡਿਟ ਕਾਰਡ ਲਓ, ਉਹਦੇ ਉੱਤੋਂ ਜੇ ਕੋਈ ਆਪਾਂ ਸਮਾਨ ਖਰੀਦਣਾ ਜਾਂ ਕੋਈ ਵੀ ਪਰਚੇਜਿੰਗ ਕਰਨੀ ਹੈ ਤਾਂ ਪਹਿਲਾਂ ਆਪਾਂ ਕਰ ਸਕਦੇ ਹਾਂ, ਤੇ ਬਾਅਦ ਦੇ ਵਿੱਚ ਉਹਦਾ ਬਿੱਲ ਵਿਆਜ ਸਮੇਤ ਆਪਾਂ ਨੂੰ ਭਰਨਾ ਪੈਂਦਾ ਹੈਗਾ। ਤਾਂ ਕ੍ਰੈਡਿਟ ਕਾਰਡ ਦੀ ਜਿਹੜੀ ਫੈਸਿਲਿਟੀ ਹੈ ਇਹ ਵੀ ਅਨਸਿਕਿਉਰ ਲੋਨ ਦੇ ਵਿੱਚ ਹੀ ਆਉਂਦੀ ਆ। ਇਹਦੇ ਵਿੱਚ ਵੀ ਉਹੀ ਸੇਮ ਪਰਸਨਲ ਲੋਨ ਵਾਲਾ ਮਤਲਬ ਕਿ ਪ੍ਰੋਸੀਜਰ ਹੈਗਾ। ਇਸ ਤੋਂ ਬਾਅਦ ਇੱਕ ਐਜੂਕੇਸ਼ਨ ਲੋਨ। ਐਜੂਕੇਸ਼ਨ ਲੋਨ ਜਿਵੇਂ ਕਿ ਤੁਹਾਨੂੰ ਪਤਾ ਕਿ ਕਿਸੇ ਬੰਦੇ ਨੇ ਜੇ ਕੋਈ ਹਾਇਰ ਸਟੱਡੀ ਵਾਸਤੇ ਬੈਂਕ ਤੋਂ ਕਰਜ਼ਾ ਲੈ ਕੇ ਪੜ੍ਹਾਈ ਕਰਨੀ ਆ ਤਾਂ ਉਹ ਐਜੂਕੇਸ਼ਨ ਲੋਨ ਹੁੰਦਾ ਗਾ। ਇਹਦੇ ਵਿੱਚ ਬੈਂਕ ਤੁਹਾਡੇ ਮਤਲਬ ਕਿ ਇੱਕ ਗਾਰਡੀਅਨ ਦੀ ਗਾਰੰਟੀ ਲੈਂਦੀ ਆ, ਤੇ ਉਸ ਤੋਂ ਬਾਅਦ ਤੁਹਾਡੇ ਪੇਰੈਂਟਸ ਦੀ ਮਤਲਬ ਕਿ ਇਨਕਮ ਟੈਕਸ ਦੀ ਰਿਟਰਨ ਵੀ ਮੰਗਦੀ ਆ, ਤੇ ਤੁਹਾਨੂੰ ਇੱਕ ਤੁਹਾਡੀ ਯੂਨੀਵਰਸਿਟੀ ਤੇ ਉਹਦਾ ਪਲੇਸਮੈਂਟ ਰੇਟ, ਮਤਲਬ ਕਿ ਤੁਹਾਨੂੰ ਨੌਕਰੀ ਮਿਲਣ ਦੇ ਕਿੰਨੇ ਚਾਂਸ ਆ ਜੇਕਰ ਕਿਸੇ ਯੂਨੀਵਰਸਿਟੀ ਵਿੱਚ ਤੁਸੀਂ ਐਜੂਕੇਸ਼ਨ ਲੋਨ ਲੈ ਕੇ ਪੜ੍ਹਾਈ ਕਰਨਾ ਚਾਹੁੰਦੇ ਹੋ, ਤਾਂ ਬੈਂਕ ਇਹ ਪਹਿਲਾਂ ਚੀਜ਼ਾਂ ਚੈੱਕ ਕਰਦੀ ਆ। ਤੇ ਇਸ ਤੇ ਵੀ ਮਤਲਬ ਕਿ ਜਿਹੜਾ ਇੰਟਰਸਟ ਹੈਗਾ ਉਹ 8.5 ਤੋਂ ਲੈ ਕੇ 15% ਤੱਕ ਆਪਾਂ ਨੂੰ ਦੇਣਾ ਪੈਂਦਾ ਹੈਗਾ। ਇਸ ਤੋਂ ਬਾਅਦ ਦੋਸਤੋ ਅਦਰ ਲੋਨ। ਅਦਰ ਜਾਂ ਫਿਰ ਮਤਲਬ ਬਿਜ਼ਨਸ ਲੋਨ। ਇਹ ਜਿਹੜਾ ਬਿਜ਼ਨਸ ਲੋਨ ਆ, ਕੁਝ ਬਿਜ਼ਨਸ ਜਿਵੇਂ ਕੋਆਪਰੇਟਿਵ ਲੋਨ ਵੀ ਕਹਿ ਦਿੰਦੇ ਆ ਇਹਨੂੰ, ਜੋ ਲੋਕ ਮਤਲਬ ਕਿ ਵੱਡੇ ਵੱਡੇ ਬਿਜ਼ਨਸ ਕਰਦੇ ਆ ਜਿਵੇਂ ਕੋਈ ਟਾਟਾ, ਅਡਾਨੀ, ਅੰਬਾਨੀ, ਤਾਂ ਉਹ ਵੀ ਬੈਂਕਾਂ ਤੋਂ ਲੋਨ ਲੈਂਦੇ ਰਹਿੰਦੇ ਆ। ਤਾਂ ਉਹ ਬੈਂਕਾਂ ਤੋਂ ਲੋਨ ਲੈ ਕੇ ਆਪਣੇ ਬਿਜ਼ਨਸ ਨੂੰ ਹੋਰ ਵਧਾਉਂਦੇ ਆ, ਉਹਦੇ ਵਿੱਚ ਮਤਲਬ ਕਿ ਇਨਵੈਸਟਮੈਂਟ ਕਰਦੇ ਆ ਜਾਂ ਕੋਈ ਨਵਾਂ ਪਲਾਟ ਲਾਉਂਦੇ ਆ, ਤਾਂ ਉਹ ਚੀਜ਼ਾਂ ਦੇ ਵਾਸਤੇ ਜਿਹੜਾ ਬੈਂਕ ਲੋਨ ਦਿੰਦੀ ਆ ਉਹਨੂੰ ਆਪਾਂ ਬਿਜ਼ਨਸ ਲੋਨ ਕਹਿੰਦੇ ਆ।
ਤਾਂ ਜਿਵੇਂ ਕਿ ਤੁਸੀਂ ਕਈ ਵਾਰ ਸੁਣਿਆ ਹੋ ਵੀ ਕੋਈ ਵੱਡਾ ਵਪਾਰੀ ਬੈਂਕ ਦੇ ਇੰਨੇ ਰੁਪਏ ਲੈ ਕੇ ਭੱਜ ਗਿਆ ਜਾਂ ਦੂਸਰੇ ਵਿਦੇਸ਼ ਚਲਾ ਗਿਆ, ਤਾਂ ਇਹ ਬਿਜ਼ਨਸ ਲੋਨ ਹੁੰਦੇ ਨੇ ਜਿਹੜੇ ਇਹਦੇ ਵਿੱਚ ਕਈ ਵਾਰ ਕੋਈ ਜਦੋਂ ਕਿਸੇ ਦਾ ਬਿਜ਼ਨਸ ਨਹੀਂ ਚੱਲਦਾ ਤਾਂ ਉਹ ਲੋਨ ਨਹੀਂ ਚੁਕਾ ਪਾਉਂਦਾ ਤਾਂ ਉਹ ਦੇਸ਼ ਵੀ ਛੱਡ ਕੇ ਚਲਾ ਜਾਂਦਾ ਹੈਗਾ। ਤਾਂ ਇਹ ਅਨਸਿਕਿਉਰ ਲੋਨ ਹੈ, ਮਤਲਬ ਕਿ ਉਸ ਤੋਂ ਬਾਅਦ ਬੈਂਕ ਉਹ ਤੋਂ ਇਹ ਚੀਜ਼ ਦੀ ਰਿਕਵਰੀ ਨਹੀਂ ਕਰ ਸਕਦੀ, ਕਿਉਂਕਿ ਉਹ ਬੰਦਾ ਜਿਸ ਨੇ ਲੋਨ ਲੈਤਾ ਹੁੰਦਾ ਉਹ ਖੁਦ ਹੀ ਆਪਣਾ ਉਹ ਮਤਲਬ ਕਿ ਛੱਡ ਕੇ ਦੇਸ਼ ਚਲਾ ਜਾਂਦਾ ਹੈਗਾ। ਤਾਂ ਕਰਕੇ ਇਸ ਨੂੰ ਵੀ ਅਨਸਿਕਿਉਰ ਲੋਨ ਕਹਿੰਦੇ ਆ। ਇਸ ਤੋਂ ਬਾਅਦ ਕੁਝ ਹੋਰ ਵੀ ਲੋਨਾਂ ਦੀਆਂ ਕਿਸਮਾਂ ਨੇ ਜਿਨ੍ਹਾਂ ਨੂੰ ਆਪਾਂ ਅਦਰ ਲੋਨ ਦੇ ਵਿੱਚ ਮਤਲਬ ਕਿ ਵੰਡਦੇ ਆ। ਅਦਰ ਲੋਨ ਦੇ ਵਿੱਚ ਕੀ ਆਉਂਦਾ, ਜੇਕਰ ਕੋਈ ਆਪਣੀ ਐਫਡੀ ਜਾਂ ਫਿਕਸਡ ਡਿਪੋਜ਼ਿਟ ਆਪਾਂ ਕਿਤੇ ਕਰ ਰੱਖਿਆ ਤੇ ਆਪਾਂ ਹਜੇ ਆਪਣੀ ਐਫਡੀ ਨੂੰ ਤੁੜਾਉਣਾ ਨਹੀਂ ਚਾਹੁੰਦੇ ਤੇ ਐਮਰਜੈਂਸੀ ਆਪਾਂ ਨੂੰ ਪੈਸੇ ਦੀ ਜ਼ਰੂਰਤ ਪੈ ਜਾਂਦੀ ਆ, ਤਾਂ ਜਿਹੜੀ ਐਫਡੀ ਆ ਉਹਦੇ ਉੱਤੇ ਵੀ ਆਪਾਂ ਲੋਨ ਲੈ ਸਕਦੇ ਆ। ਇਹਦੇ ਵਿੱਚ ਆਪਣੀ ਜਿਹੜੀ ਐਫਡੀ ਆ ਉਹ ਆਪਾਂ ਬੈਂਕ ਦੇ ਵਿੱਚ ਜਮ੍ਹਾਂ ਕਰਾਂਗੇ ਤੇ ਆਪਾਂ ਨੂੰ ਬੈਂਕ ਉਹਦੇ ਉੱਤੇ ਲੋਨ ਪ੍ਰੋਵਾਈਡ ਕਰ ਦੂਗੀ। ਇਸ ਤੋਂ ਬਾਅਦ ਜੇ ਕਿਸੇ ਦੀ ਕੋਈ ਇੰਸ਼ੋਰੈਂਸ ਪਾਲਿਸੀ ਆ, ਔਰ ਇੰਸ਼ੋਰੈਂਸ ਪਾਲਿਸੀ ਕਿਸੇ ਦਾ ਮਤਲਬ ਕਿ ਬੀਮਾ ਗਾ, ਤਾਂ ਬੀਮੇ ਦੇ ਅਗੇਂਸਟ ਵੀ ਆਪਾਂ ਲੋਨ ਲੈ ਸਕਦੇ ਆ। ਇਹਦੇ ਵਿੱਚ ਵੀ ਆਪਣੇ ਬੀਮੇ ਦੀ ਪਾਲਿਸੀ ਨੂੰ ਬੈਂਕ ਦੇਖ ਕੇ ਆਪਾਂ ਨੂੰ ਲੋਨ ਦੇ ਦੂਗੀ ਤੇ ਜਦੋਂ ਆਪਾਂ ਉਹਨੂੰ ਚੁਕਾ ਦੇਾਂਗੇ ਤਾਂ ਆਪਣੀ ਬੀਮੇ ਦੀ ਪਾਲਿਸੀ ਆਪਾਂ ਨੂੰ ਵਾਪਸ ਕਰ ਦਿੱਤੀ ਜਾਊਗੀ। ਇਸ ਤੋਂ ਬਾਅਦ ਦੋਸਤੋ ਜਿਵੇਂ ਕੋਈ ਸਪੈਸੀਫਿਕ ਪਰਪਸ ਵਾਸਤੇ ਵੀ ਬੈਂਕਾਂ ਲੋਨ ਦਿੰਦੀਆਂ ਨੇ। ਮੰਨ ਲਓ ਵੀ ਕਿਸੇ ਨੇ ਫੈਕਟਰੀ ਲਾਈ ਹੋਈ ਆ ਤੇ ਉਹਦੇ ਵਿੱਚ ਕੋਈ ਉਹ ਮਸ਼ੀਨਰੀ ਹੋਰ ਨਵੀਂ ਮਸ਼ੀਨਰੀ ਲਿਆ ਕੇ ਐਡ ਕਰਨਾ ਚਾਹੁੰਦਾ ਆਪਣੀ ਮਤਲਬ ਕਿ ਉਤਪਾਦਨ ਨੂੰ ਵਧਾਉਣ ਦੇ ਵਾਸਤੇ, ਤਾਂ ਉਹਦੇ ਵਿੱਚ ਉਹ ਸਪੈਸੀਫਿਕ ਪਰਪਸ ਵਾਸਤੇ ਵੀ ਲੋਨ ਲੈ ਸਕਦੇ ਆ। ਆਪਾਂ ਕੋਈ ਨਵੀਂ ਮਸ਼ੀਨ ਲਾਉਣੀ ਆ, ਕਿਤੇ ਕੋਈ ਮਤਲਬ ਕਿ ਨਵਾਂ ਹੋਰ ਪਲਾਂਟ ਵਧਾਉਣਾ ਗਾ ਤੇ ਕੋਈ ਨਵਾਂ ਪਲਾਂਟ ਲਾਉਣਾ ਜਾਂ ਪਲਾਂਟ ਵਧਾਉਣਾ, ਤਾਂ ਇਹ ਮਤਲਬ ਕਿ ਬਿਜ਼ਨਸ ਲੋਨ ਦੇ ਟਾਈਪ ਤੇ ਹੁੰਦੇ ਆ। ਤਾਂ ਇਹ ਵੀ ਆਪਾਂ ਇੱਕ ਸਪੈਸ਼ਲ ਪਰਪਸ ਵਾਸਤੇ ਲੋਨ ਲੈ ਸਕਦੇ ਆ। ਇਸ ਤੋਂ ਬਾਅਦ ਤੁਹਾਨੂੰ ਆਪਾਂ ਦੋਸਤੋ ਦੱਸਦੇ ਆ ਵੀ ਜਿਹੜਾ ਲੋਨ ਆ ਇਹਦੇ ਵਿੱਚ ਟੈਕਸ ਦਾ ਆਪਾਂ ਕਿਵੇਂ ਬੈਨੀਫਿਟ ਲੈ ਸਕਦੇ ਆ। ਟੈਕਸ ਦਾ ਬੈਨੀਫਿਟ ਲੈਣ ਵਾਸਤੇ ਤੁਹਾਨੂੰ ਪਤਾ ਹੀ ਹੈ ਦੋਸਤੋ ਵੀ ਇਨਕਮ ਟੈਕਸ ਦਾ ਜਿਹੜਾ ਇਨਕਮ ਟੈਕਸ ਐਕਟ ਹੈਗਾ ਉਹਦਾ ਜਿਹੜਾ ਮਤਲਬ ਕਿ ਸੈਕਸ਼ਨ 24 ਆ, ਇਹਦੇ ਵਿੱਚ ਆਪਾਂ ਨੂੰ ਛੋਟ ਮਿਲਦੀ ਹੈ ਕਿੰਨੇ ਦੀ, 2 ਲੱਖ ਰੁਪਏ ਦੀ। ਜੇਕਰ ਕਿਸੇ ਬੰਦੇ ਨੇ ਕੋਈ ਲੋਨ ਲੈਤਾ ਹੋਇਆ ਤਾਂ ਉਹਨੂੰ ਜਿਹੜਾ 2 ਲੱਖ ਰੁਪਏ ਤੱਕ ਉਹ ਰੇਟ ਆਫ ਇੰਟਰਸਟ ਬੈਂਕ ਨੂੰ ਦਿੰਦਾ, ਤਾਂ ਉਹਦੇ ਵਿੱਚ 1 ਸਾਲ ਦੇ ਵਿੱਚ ਆਪਾਂ ਨੂੰ 2 ਲੱਖ ਰੁਪਏ ਤੱਕ ਇਨਕਮ ਟੈਕਸ ਦੇ ਵਿੱਚ ਆਪਾਂ ਛੂਟ ਪ੍ਰਾਪਤ ਕਰ ਸਕਦੇ ਹਾਂ। ਪਰ ਜੇ ਕਿਸੇ ਦਾ ਮਤਲਬ ਕਿ ਜੁਆਇੰਟ ਲੋਨ ਆ, ਕਿਸੇ ਦਾ ਆਪਣੀ ਪਤਨੀ ਦੇ ਨਾਲ ਜੁਆਇੰਟ ਲੋਨ ਲੈਤਾ ਹੋਇਆ, ਤਾਂ ਕੁਝ ਬੰਦੇ ਮਤਲਬ ਕਿ ਜੁਆਇੰਟ ਲੋਨ ਲੈ ਲੈਂਦੇ ਆ, ਤਾਂ ਉਹਨਾਂ ਨੂੰ ਇਹ ਛੂਟ ਜੇਕਰ ਉਹ ਰਿਟਰਨ ਭਰਦੇ ਤਾਂ 4 ਲੱਖ ਰੁਪਏ ਤੱਕ ਮਿਲ ਜਾਂਦੀ ਆ। ਤਾਂ ਇਨਕਮ ਟੈਕਸ ਦੇ ਵਿੱਚ ਵੀ ਅਲੱਗ-ਅਲੱਗ ਸੈਕਸ਼ਨਾਂ ਦੇ ਵਿੱਚ ਅਲੱਗ-ਅਲੱਗ ਲੋਨਾਂ ਦਾ ਅਲੱਗ-ਅਲੱਗ ਆਪਾਂ ਨੂੰ ਛੂਟ ਮਿਲਦੀ ਆ। ਇਸ ਤੋਂ ਬਾਅਦ ਦੋਸਤੋ ਤੁਹਾਨੂੰ ਆਪਾਂ ਦੱਸਾਂਗੇ ਜਿਹੜੀ ਅਗਲੀ ਵੀਡੀਓ ਆ ਉਹਦੇ ਵਿੱਚ ਆਪਾਂ ਐਗਰੀਕਲਚਰ ਲੋਨ ਬਾਰੇ, ਜਿਹੜੇ ਖੇਤੀਬਾੜੀ ਤੇ ਆਪਾਂ ਲੋਨ ਲੈ ਸਕਦੇ ਆ। ਖੇਤੀਬਾੜੀ ਦੇ ਆਪਣੇ ਕਿਸਾਨ ਭਰਾਵਾਂ ਨੂੰ ਜਿਹੜੇ ਲੋਨ ਮਿਲਦੇ ਨੇ ਉਹਨਾਂ ਬਾਰੇ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ। ਜਿਸ ਵਿੱਚ ਸਭ ਤੋਂ ਮਤਲਬ ਕਿ ਜਿਹੜਾ ਪ੍ਰਚਲਿਤ ਲੋਨ ਚੱਲਦਾ ਉਹ KCC, ਕਿਸਾਨ ਕ੍ਰੈਡਿਟ ਕਾਰਡ। ਤਾਂ ਇਹਦੇ ਬਾਰੇ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਵਿਸਤਾਰ ਵਿੱਚ ਸਮਝਾਵਾਂਗੇ ਵੀ KCC ਕੀ ਹੁੰਦਾ ਤੇ ਇਹਦਾ ਆਪਾਂ ਨੂੰ ਕਿਸਾਨਾਂ ਨੂੰ ਕਿਵੇਂ ਫਾਇਦਾ ਮਿਲਦਾ। ਤੇ ਇਸ ਤੋਂ ਬਾਅਦ ਦੋਸਤੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਦੋਂ ਵੀ ਆਪਾਂ ਕੋਈ ਲੋਨ ਲੈਣਾ, ਵੈਸੇ ਤਾਂ ਮੈਂ ਕਿਸੇ ਨੂੰ ਮਤਲਬ ਕਿ ਕਿਸੇ ਲੋਨ ਨੂੰ ਪ੍ਰਮੋਟ ਨਹੀਂ ਕਰ ਰਿਹਾ ਇਹ ਵੀਡੀਓ ਦੇ ਵਿੱਚ ਵੀ ਤੁਸੀਂ ਲੋਨ ਲਓ, ਨਾ ਹੀ ਤੁਹਾਡੇ ਉੱਤੇ ਕੋਈ ਮਤਲਬ ਕਿ ਦਬਾਅ ਕਰ ਰਹੇ ਆ। ਜੇ ਲੋਨ ਲੈਣਾ ਹਰ ਇੱਕ ਬੰਦੇ ਦੀ ਕਈ ਵਾਰੀ ਮਜਬੂਰੀ ਬਣ ਜਾਂਦੀ ਆ ਤਾਂ ਉਹਨੂੰ ਲੋਨ ਲੈਣਾ ਪੈਂਦਾ, ਪਰ ਮੈਂ ਸਭ ਨੂੰ ਇਹੀ ਸਲਾਹ ਦਿੰਦਾ ਵੀ ਲੋਨ ਲੈਣ ਤੋਂ ਪਹਿਲਾਂ ਉਹਦਾ ਰੇਟ ਆਫ ਇੰਟਰਸਟ, ਉਹਦੀ EMI ਤੇ ਉਹਦਾ ਟਾਈਮ ਆ ਜਿਹੜਾ, ਇਹ ਚੀਜ਼ਾਂ ਨੂੰ ਧਿਆਨ ਦੇਣਾ ਦੀ ਜ਼ਰੂਰਤ ਹੈਗੀ। ਕਿਉਂਕਿ ਜੇ ਆਪਾਂ ਥੋੜਾ ਜਿਹਾ ਧਿਆਨ ਦੇਵਾਂਗੇ ਲੋਨ ਲੈਣ ਤੋਂ ਪਹਿਲਾਂ ਤਾਂ ਆਪਾਂ ਬਹੁਤ ਸਾਰੇ ਮਤਲਬ ਕਿ ਜਿਹੜਾ ਫਾਲਤੂ ਦਾ ਖਰਚਾ ਉਹ ਤੋਂ ਬਚ ਸਕਦੇ ਹਾਂ। ਜੇਕਰ ਆਪਾਂ ਨੂੰ ਇੰਟਰਸਟ ਰੇਟ ਦੇ ਵਿੱਚ 50 ਪੈਸਿਆਂ ਦਾ ਵੀ ਕਿਤੇ ਫਰਕ ਦਿੰਦਾ ਤਾਂ ਆਪਾਂ ਨੂੰ ਉੱਥੇ ਜਿੱਥੋਂ ਘੱਟ ਮਿਲਦਾ ਉੱਥੋਂ ਲੈਣਾ ਚਾਹੀਦਾ, ਕਿਉਂਕਿ 50 ਪੈਸਿਆਂ ਨਾਲ ਵੀ ਆਪਣੀ ਜਿਹੜਾ ਆਪਾਂ ਲੋਨ ਦੇ ਉੱਤੇ ਵਿਆਜ ਦੇਵਾਂਗੇ ਉਹਦਾ ਬਹੁਤ ਫਰਕ ਪੈ ਜਾਂਦਾ ਗਾ।
ਇਸ ਤੋਂ ਬਾਅਦ ਜਿਹੜੇ ਲੋਨ ਦੇ ਡਾਕੂਮੈਂਟ ਆ ਸਾਰੇ ਪੜ੍ਹ ਕੇ ਉਸ ਤੋਂ ਬਾਅਦ ਹੀ ਸਾਈਨ ਕਰਨੇ ਚਾਹੀਦੇ ਆ। ਐਦਾਂ ਮਤਲਬ ਕਿ ਅੱਖਾਂ ਮੀਟ ਕੇ ਨਾ ਸਾਈਨ ਕਰੋ, ਉਹਨਾਂ ਨੂੰ ਪੜ੍ਹ ਕੇ ਸਮਝ ਕੇ ਫੇਰ ਸਾਈਨ ਕਰੋ, ਕਿਉਂਕਿ ਉਹਦੇ ਵਿੱਚ ਬਹੁਤ ਸਾਰੀਆਂ ਕੰਡੀਸ਼ਨਾਂ ਲਿਖੀਆਂ ਹੁੰਦੀਆਂ ਨੇ, ਤਾਂ ਜੋ ਆਪਾਂ ਨੂੰ ਉਹ ਕੰਡੀਸ਼ਨਾਂ ਵੀ ਪਤਾ ਹੋਣੀਆਂ ਚਾਹੀਦੀਆਂ ਨੇ। ਦੂਸਰਾ, ਜੇ ਕੋਈ ਤੁਸੀਂ ਲੋਨ ਲੈਂਦੇ ਹੋ ਤਾਂ ਲੋਨ ਤੋਂ ਮਤਲਬ ਕਿ ਇਹੋ ਜਿਹੀ ਚੀਜ਼ ਪਰਚੇਜ ਕਰੋ ਜਿਸ ਤੋਂ ਅੱਗੇ ਤੁਸੀਂ ਆਪਣਾ ਲੋਨ ਮਤਲਬ ਕਿ ਚੁਕਾ ਪਾਵੋ। ਕੋਈ ਇਹੋ ਜਿਹੀ ਚੀਜ਼ ਨਾ ਲਓ ਜਿਹਦੀ ਮਤਲਬ ਕਿ ਹਰ ਸਾਲ ਉਹਦੀ ਵੈਲਿਊ 10% 5% ਘੱਟ ਹੁੰਦੀ ਜਾਂਦੀ ਆ, ਤੇ ਉਹ ਚੀਜ਼ ਫਿਰ ਲਾਸਟ ਦੇ ਉੱਤੇ ਮਤਲਬ ਕਿ ਥੋੜੇ ਪੈਸਿਆਂ ਦੀ ਰਹਿ ਜਾਂਦੀ, ਤੇ ਆਪਾਂ ਨੂੰ ਲੋਨ ਦੀ ਅਮਾਉਂਟ ਉਹਦੇ ਉੱਤੇ ਬਹੁਤ ਜ਼ਿਆਦਾ ਭਰਨੀ ਪੈਂਦੀ ਆ। ਤਾਂ ਦੋਸਤੋ, ਜਦੋਂ ਵੀ ਕੋਈ ਲੋਨ ਲੈਣਾ ਤਾਂ ਬਹੁਤ ਸੋਚ ਸਮਝ ਕੇ ਤੇ ਉਹ ਲੋਨ ਤੋਂ ਆਪਾਂ ਅੱਗੇ ਕਿੰਨੇ ਮਤਲਬ ਕਿ ਕਮਾਈ ਹੋਰ ਕਿੰਨੀ ਇਨਕਮ ਕਰ ਸਕਦੇ ਆ ਉਹ ਲੋਨ ਲੈ ਕੇ, ਤਾਂ ਇਹ ਪਰਪਸ ਦੇ ਨਾਲ ਲੋਨ ਲੈਣਾ ਚਾਹੀਦਾ, ਨਾ ਕਿ ਇਹ ਪਰਪਸ ਦੇ ਨਾਲ ਵੀ ਆਪਾਂ ਕਿਹੜਾ ਲੋਨ ਲੈ ਲਿਆ ਉਸ ਤੋਂ ਬਾਅਦ ਉਹਨੂੰ ਮਤਲਬ ਕਿ ਮੋੜਨ ਬਾਰੇ ਸੋਚੇ ਨਹੀਂ। ਤਾਂ ਉਹਨੂੰ ਮੋੜਨ ਬਾਰੇ, ਆਪਣੀ EMI ਬਾਰੇ ਸਾਰਾ ਕੁਝ ਮਤਲਬ ਕਿ ਆਪਣੇ ਦਿਮਾਗ ਦੇ ਵਿੱਚ ਬਿਠਾ ਕੇ ਉਸ ਤੋਂ ਬਾਅਦ ਹੀ ਆਪਾਂ ਨੂੰ ਲੋਨ ਲੈਣਾ ਚਾਹੀਦਾ ਗਾ। ਤੇ ਸਾਰੇ ਦੋਸਤਾਂ ਦਾ ਧੰਨਵਾਦ। ਉਮੀਦ ਹੈ ਵੀ ਤੁਹਾਨੂੰ ਇਹ ਵੀਡੀਓ ਪਸੰਦ ਆਊਗੀ, ਤੇ ਅਗਲੀ ਆਪਾਂ ਵੀਡੀਓ ਦੇ ਵਿੱਚ ਫਿਰ ਤੁਹਾਨੂੰ ਮਿਲਦੇ ਹਾਂ, ਜਿਹਦੇ ਵਿੱਚ ਆਪਾਂ ਖੇਤੀਬਾੜੀ ਦੇ ਲੋਨਾਂ ਬਾਰੇ ਗੱਲ ਕਰਾਂਗੇ ਤੇ ਕਿਸਾਨ ਕ੍ਰੈਡਿਟ ਕਾਰਡ ਦੇ ਬਾਰੇ ਵਿਸਤਾਰ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਵਾਂਗੇ। ਤਦ ਤੱਕ ਲਈ ਮਤਲਬ ਕਿ ਸਾਰੇ ਦੋਸਤਾਂ ਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਦੋਸਤੋ।